ਨਹੀਂ ਲਾਲ ਨਹੀਂ ਦਬਾਉ ਇਹ ਅੱਗੇ ਪਿੱਲਰ ਆ ਗਿਆ ਸੰਦੀਪ ਥੋੜਾ ਧਿਆਨ ਰੱਖੀ ਬਾਈ ਥੋੜੀ ਉਤਰਾ ਦੀ ਦਬਾ ਉਤਰਾ ਦੇ ਪਾਸੇ ਉਤਰਾ ਦੇ ਪਾਸੇ ਹਾਂ ਆ ਸਿੱਧੀ ਹੱਥ ਹੁਣ ਚੱਲਣ ਦੇ ਵਿੱਚ ਕੇ ਮੱਖਰ ਨਿਕਾਲ ਦੇ ਸਪੀਡੋ ਸਪੀਡ ਬਲਾਈ ਗਾਡੀ ਤੇਰੀ ਆ ਜੀ ਆਇਆ ਜਾਣਾ ਇੰਜਣ ਰੱਖੜੋ ਇਹ ਚੱਲ ਆਇਆ ਅੱਜ ਹਾਂ ਚਾਲੀ ਬਾਈ ਚਾਲੀ ਚਾਲੀ ਲਓ ਛੋਰੋ ਫਰਕ ਤਾਂ ਹੋਈ ਹੈ ਕੋਈ ਖੂਨ ਦੀ ਕੋਈ ਨਹੀਂ ਬਾਈ ਪਿੱਲਰ ਹੈ ਦੇਖੋ ਇਹ ਕਿੱਦਾਂ ਕਿੱਦਾਂ ਪਾਣੀ ਮਾਂ ਡੁੱਬੜਿਆ ਅੱਠ ਅੱਠ ਨੌ ਨੌ ਫੁੱਟ ਪਿੱਲਰ ਹੈ ਥੋੜਾ ਥੋੜਾ ਨਿਕਲਿਆ ਅਰੇ ਦੇਖੋ ਖੇਰੜਾ ਅਰੇ ਪਾਣੀ ਮਾਂ ਡੁੱਬੜਾ ਕੀਤਾ ਕੋਈ ਹਾਲ ਕੋ ਨਹੀਂ ਪਾਣੀ ਕੋ ਲੀਲੂ ਪਾਣੀ ਕਿਉਂ ਹੋਇਆ ਸੰਦੀਪ ਕੀ ਕਾਰਨ ਉਹ ਨਰਮਾ ਨਰਮਾ ਗੜਲੰਗ ਵਜੋਂ ਹੋਏ ਹਾਂ ਜ਼ਿਆਦਾ ਨਰਮਾ ਹੀ ਨਰਮਾ ਬੀਜਾਨ ਹੋ ਸਾਰਾ ਹੋਆ ਉਹ ਦੇਖੋ ਘੋਟੋ ਕਿੱਥੋਂ ਪਾਣੀ ਵਾਂ ਹੈ ਉਹ ਦੇਖੋ ਸੰਦੀਪ ਘੋਟੋ ਕਿੱਥੋਂ ਪਾਣੀ ਵਾਂ ਘੁਮਾ ਦਿਓ ਘੋਟੋ ਦਿਖਣ ਕੋਲ ਲੱਗ ਜਾਓ ਇਹ ਉਹ ਹਾਂ ਹੀ ਸੀਧ ਮੈਂ ਬਸ ਐਨ ਸਿੱਧੋ ਸਿੱਧੋ ਰਾਖੀ ਸਿੱਧੋ ਐਨ ਸਿੱਧੋ ਦਿਖਣਾ ਚੱਲ ਹੈ ਤੂੰ ਦਿਖਣਾ ਕਿੰਨਾ ਰੱਖ ਕਿੰਨਾ ਰੱਖ ਪਿੱਲਰ ਆ ਗਿਓ ਬਾਈ ਪਿੱਲਰ ਆ ਗਿਓ ਹਾਂ ਪਿੱਲਰ ਆ ਗਿਓ ਬਾਈ ਪਿੱਲਰ ਕੇ ਮਾਂ ਡੁੱਬ ਜਾ ਵਾਲਾ ਲੱਗ ਗਈ ਨਹੀਂ ਤਾਂ ਫਿਰ ਗੁੰਜਾਇਸ਼ ਕੋਈ ਹੈ ਓ ਬਸ ਪੇਤੀ ਹੋਈ ਹੈ ਸਾਰੋ ਹੀ ਟਪ ਗਿਓ ਦੇਖੋ ਪਿੱਲਰ ਦੇਖੋ ਮਾੜ ਸੋ ਬਸ ਬੱਚਿਓ ਸੰਦੀਪ ਇਹ ਨਾ ਰੱਖ ਬਾਈ ਇਹ ਨਾ ਰੱਖ ਇਹ ਦੇਖੋ ਇਹ ਜ਼ਿਆਦਾ ਛੋਲ ਖਾਵੇਗੀ ਇਹ ਤਾਂ ਪਾਣੀ ਬਹੁਤ ਉਛਾਲਾ ਮਾਰਾ ਦੇਖ ਵੀ ਰੱਖ ਟੇਡੀ ਥੋੜ੍ਹੀ ਛੋੜਾ ਥੋੜ੍ਹੀ ਹਵਾ ਚੱਲੇ ਨੇ ਹਵਾ ਬਜਾਊ ਛੋੜ ਜ਼ਿਆਦਾ ਚੱਲ ਹੈ ਹਵਾ ਮੁੱਕੀ ਹੈ ਉਹ ਦੇਖੋ ਕੋਠੋ ਦੀ ਕਹੋ ਕੋਠੇ ਕੰਨੀ ਚਾਲ ਸੰਦੀਪ ਕੋਠੋ ਦੀ ਖਾ ਇੱਥੇ ਤੋਂ ਪਾਣੀ ਹੈ ਇੱਥੇ ਟਾਈਮ ਹੋ ਗਿਆ ਪਾਣੀ ਕਿਤੋਂ ਇੱਕ ਮਹੀਨੋ ਤੋਂ ਲਗਭਗ ਹੋ ਗਿਓ ਲੈ ਤੂੰ ਲੈ ਤੂੰ ਠੀਕ ਬਣਾ ਲੈ ਮੈਂ ਇਹ ਚਲਾ ਦਿਆਂ